ਸੰਗਤ ਨਹੀਂ ਹੈ। ਜੇ ਸੰਗਤ ਹੁੰਦੀ ਤੇ ਜਕਾਰੇ ਦਾ ਜਵਾਬ ਵੀ ਆਉਂਦਾ, ਫਿਰ ਜਕਾਰਾ ਬਹੁਤ। ਅਜੇ ਵੀ ਚੜ੍ਹਦੀ ਕਲਾ ਚ ਨਹੀਂ, ਤੁਹਾਡੇ ਵੱਲੋਂ ਤੁਹਾਡੇ ਵੱਲੋਂ ਉਤਸ਼ਾਹ ਮਿਲੇਗਾ ਤੇ ਮੈਨੂੰ ਪਤਾ ਲੱਗੇਗਾ ਕਿ ਸੰਗਤ ਹੈ। ਜਿਤਨੀ ਸੰਗਤ ਹੈ ਉਤਨਾ, ਮਗਰ ਜਕਾਰੇ ਦਾ ਜਵਾਬ ਨਹੀਂ ਹੈ। ਸਰੀਰ 'ਚ ਜੇ ਪਰਮੇਸ਼ਰ ਨੇ ਸਵਾਸ ਦਿੱਤੇ ਨੇ ਨਾ, ਤਾਂ ਉਹਨਾਂ ਸਵਾਸਾਂ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਜਿਤਨੀ ਸੰਗਤ ਹੈ ਕੋਸ਼ਿਸ਼ ਕਰਿਆ ਕਰੋ ਕਿ ਇਸ ਸਰੀਰ ਕੋਲੋਂ ਕੁਛ ਕੰਮ ਲੈ ਲਵੋ। ਇਹ ਕਿਸੇ ਕੰਮ ਦਾ ਨਹੀਂ ਹੈ। ਮੈਂ ਕਹਿਣਾ ਕੁਛ ਨਹੀਂ ਸੀ, ਸਿਰਫ ਤੁਹਾਡੇ ਜਕਾਰੇ ਦੇ ਜਵਾਬ ਤੋਂ ਮੈਂ ਆਖਿਆ ਹੈ, ਆਪ ਨੂੰ ਬੇਨਤੀ ਕੀਤੀ ਹੈ। ਇਤਨੀ ਸੰਗਤ ਹੋਵੇ ਤੇ ਜਵਾਬ ਬਿਲਕੁਲ ਮਾਮੂਲੀ ਜਿਹਾ ਹੋਵੇ ਉਹ ਵੀ ਅੱਛਾ ਨਹੀਂ ਲੱਗਦਾ। ਜਾਂ ਜਕਾਰਾ ਬੁਲਾਓ ਹੀ ਨਾ, ਜੇ ਬੁਲਾਉਣਾ ਹੈ ਤਾਂ ਉਹਦਾ ਜਕਾਰਾ ਦਾ ਜਵਾਬ ਵੀ ਚੜ੍ਹਦੀ ਕਲਾ 'ਚ ਆਉਣਾ ਚਾਹੀਦਾ ਹੈ। ਜਿਤਨੀ ਸੰਗਤ ਬੈਠੀ ਹੈ ਸਾਰੇ ਜਪੋ ਵਾਹਿਗੁਰੂ ਵਾਪਸ। ਜਿਤਨੀ ਸੰਗਤ ਬੈਠੀ ਹੈ ਆਪਣੀਆਂ ਸੁਰਤੀਆਂ ਜਿਹੜੀਆਂ ਵਾਪਸ ਲੈ ਆਓ ਪਰਮੇਸ਼ਰ ਦੇ ਚਰਨਾਂ 'ਚ। ਜਪੋ ਵਾਹਿਗੁਰੂ ਵਾਹਿਗੁਰੂ ਸਾਰੇ ਜਪੋ ਜਿਤਨੇ ਵੀ ਹਨ। ਜਿਤਨੀ ਰਸਨਾ, ਜਿਤਨੀ ਪਰਮੇਸ਼ਰ ਨੇ ਆਵਾਜ਼ ਦਿੱਤੀ ਹੈ ਆਪ ਸਭ ਨੂੰ, ਸਾਰੇ ਜਪੋ ਵਾਹਿਗੁਰੂ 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 ਵਾਹਿਗੁਰੂ। ਇਹੋ ਹੀ ਆਪਣਾ ਹੈ, ਬਾਕੀ ਕੁਛ ਵੀ ਨਹੀਂ ਆਪਣਾ। ਇਸ ਸੰਸਾਰ ਦੇ ਵਿੱਚ ਹੁਣ ਤੱਕ ਜੇ ਕੁਛ ਖੱਟਿਆ ਹੈ ਤੇ ਪਰਮੇਸ਼ਰ ਦਾ ਨਾਮ ਹੀ ਖੱਟਿਆ ਹੈ। ਦੁਨੀਆਂ ਦਾ ਕੋਈ ਵੀ ਐਸਾ ਪਦਾਰਥ ਨਹੀਂ ਖੱਟ ਸਕੇ ਜਿਹੜਾ ਉਸ ਦਰਗਾਹ 'ਚ ਕੰਮ ਆ ਜਾਵੇ। ਹੁਣ ਤੱਕ ਜੋ ਕੁਛ ਵੀ ਖੱਟਿਆ ਸਭ ਵਿਅਰਥ ਚਲਾ ਗਿਆ। ਸਵਾਸ ਜਿਹੜੇ ਪਰਮੇਸ਼ਰ ਦੀ ਯਾਦ 'ਚ ਨਹੀਂ ਨਿਕਲੇ ਉਹ ਵੀ ਵਿਅਰਥ ਚਲੇ ਗਏ। ਅਤੇ ਜਿਹੜੀ ਕੰਮ ਆਉਣ ਵਾਲੀ ਚੀਜ਼ ਹੈ ਦਰਗਾਹ ਦੇ ਵਿੱਚ ਪਾਈ, ਉਸਨੂੰ ਹਮੇਸ਼ਾ ਯਾਦ ਰੱਖਿਆ ਕਰੋ। ਆਓ ਸਾਹਿਬਾਂ ਦੀ ਬਾਣੀ ਨਾਲ ਜੁੜਦੇ ਹਾਂ। ਗੁਰੂ ਸਾਹਿਬ ਜੀ ਕੀ ਫੁਰਮਾਨ ਕਰਦੇ ਹਨ, ਚੌਥੇ ਪਾਤਸ਼ਾਹੀ ਦਾ ਸ਼ਬਦ। ਜਿਤਨੀ ਸੰਗਤ ਬੈਠੀ ਹੈ ਸਾਰਿਆਂ ਮਿਲ ਕੇ ਕੀਰਤਨ ਕਰਨਾ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਉੱਚ ਭਗਵਾਨਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ
मेरा प्यारा प्रीतम सतगुर रखवाला, मेरा प्यारा प्रीतम सतगुर रखवाला। हम बारिक दीन करो प्रतपाला, हम बारिक दीन करो प्रतपाला, मेरा प्यारा प्रीतम सतगुर रखवाला, मेरा प्यारा प्रीतम सतगुर रखवाला। वाहिगुरु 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 बारिक दीन करो प्रतपाला, हम बारिक दीन करो प्रतपाला, मेरा प्यारा प्रीतम सतगुरु रखवाला, मेरा प्यारा प्रीतम सतगुर रखवाला। मधुसूदन मेरा मन तन प्राणा, हों हर बिंदु जा अवर न जा, हर बिंदु जायवर न जाना, हों हर बिंदु जायवर न जाना, हों हर बिंदु जायवर न जाना, कोई सज्जन संत मिला वड़ पागी, कोई सज्जन
ਰੱਬ ਪਿਆਰਾ ਦੱਸੈ ਜੀਓ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਹਮ ਬਾਰਕ ਦੀਨ ਕਰੋ ਪ੍ਰਤਪਾਲਾ ਹਮ ਬਾਰਕ ਕਰੋ ਪ੍ਰਤਪਾਲਾ ਹਮ ਬਾਰਕ ਦੀਨ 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 ਕਰੋ ਪ੍ਰਤਪਾਲਾ ਵਾਹਿਗੁਰੂ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਵਾਹਿਗੁਰੂ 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 ਵਸੈ ਜੀਓ
मेरा प्यारा प्रीतम सतगुर रखवाला, मेरा प्यारा प्रीतम सतगुर रखवाला। हम बारिक दीन करो रखवाला। सर जपो मेरा प्यारा प्रीतम सतगुर रखवाला। मेरा मात गुर सतगुर पूरा, मेरा मात पिता गुर सतगुर पूरा, गुर जल मिल कमल बिकसै दियो, गुर जल मिल कमल बिकसै दियो, मेरा प्यारा प्रीतम सतगुर रखवाला, मेरा प्यारा प्रीतम सतगुर रखवाला। मैं बिन गुर देखे नींद न आवे, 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 मेरे मन तन वेदन गुर बिरहों लगावे, हर हर दया करो गुर मेलो, जन नानक गुर मिल रहसै दियो, मेरा
मेरा प्यारा प्रीतम सतगुर रखवाला, मेरा प्यारा प्रीतम सतगुर रखवाला। हम बारिक ईन करो प्रतपाला, हम बारिक करो प्रतपाला, मेरा प्यारा प्रीतम सतगुर रखवाला, मेरा प्यारा प्रीतम सतगुर रखवाला। वाहिगुरु वाहिगुरु, देखिया सतियां इत्थे ने। वाहिगुरु वाहिगुरु वाहिगुरु, आए मिल आए मिल आए मिल आए मिल गुरु सिख, आए मिल आए मिल सिख, आए मिल तू मेरे गुरु के प्यारे, हर किया कथा कहानिया गुरमीत सुनाया, हर किया कथा कहानियां गुरमीत सुनाया, बलहारी गुर आपने बलहारी गुर आपने, गुर का बल जाया गुर का बल जाया, बल जाया आए मिल वाहिगुरु, आए मिल गुर सिख, तू मेरे गुरु
ਕੇ ਪਿਆਰੇ ਪਿਆਰੇ
हर हर तेरा नाम है दुख मेटन हारा, हर हर गुरमुख निस्तारा प्यारे।
फिर जप हर का नाम जिन मन न आराधा चोर की न्याई जम पुरबादा। कई ऐसे जीव भी हैं जिहड़े परमेश्वर नाल जुड़ते हैं ते कई ऐसे भी हैं वो कोल बैठ के भी नहीं जुड़ते। जपो वाहेगुरु, सारे नहीं जपते। जपो वाहेगुरु, इहो ही अपना मैं हर बार इहो ही कहिंदा हाँ भाई, परमेश्वर का सिमरन कर लिया करो, बाकी कुछ भी अपना नहीं है, इहो ही अपना है। कोई इत्थे किसी तरह का वणज करके जाता है, कोई किसी तरह का चक्कर, कोई सवासां दी पूंजी का वणज कर लैंदा है कि मैं परमेश्वर दे खिले खिला दूंगा, ते कई ऐसे भी हैं वो सवासां नूं व्यर्थ गवा दिंदे हैं। ऐसे जीव हैं इस संसार दे विच जिहड़े दुनियावी पदार्थां दे नाल जुड़े हुए हैं। जपो वाहिगुरु, ते कई ऐसे भी हैं जिहड़े अपना काम छड्ड के ते दूजे पासे तुर जांदे हैं, खलारा बड़ा पा लेंदे, खलारा सांभिया नहीं जांदा। ऐसे भी हैं बड़ा खलारा पा लेंदे हैं। खास करके एक कहावत भी है कि सुरमा सारे पा लेंदे हैं, मटकाउणा किसे किसे नूं हुंदा है। कई मूंह ही लबेड़ लेंदे हैं मल मल के अखां, ते कई ऐसे हैं उह सुरमा ना ही पाया होए परमेश्वर दे नाम दा सुरमा पिया हुंदा। इस तरह लगदा कि इस जीव दे विच परमेश्वर दे नाम दी खुमारी है। जपो वाहेगुरु, जप लो। कोई समा ऐसा भी आना है जपया नहीं जाना, आना है समा सारिया ते आना है। उदों उस परमेश्वर ने यह जिहड़ी जबान है ना यह बोलन जोगी नहीं रहन देनी। साहबां दी बाणी अनुसार नवें पातशाह जी भी प्रमाण करते हैं, सिर कंपियो, बाणी आउंदी है ना पढ़ो ना, सिर कंपियो पग डग मगे नैन जोत ते ही। ऐसा भी समा आना है, अखां तो दिसना नहीं है। मैं भी हुण बैठा हाँ ना इत्थे, मैनूं भी सारिआं दी जिहड़ी सुरत है ना चेहरा जिहड़ा है स्पष्ट नज़र नहीं आउंदा। समा आउंदा है, मैं पहलों अपने तो शुरू करदा फिर किसी नूं कहिंदा। ते कोई समा ऐसा भी आना है सिर भी कंबन लग पैना है, किसी ने कहना यह गल इस तरह से भावें हाँ जी हो, सिर कहना नहीं, कुदरती सिर जिहड़ा है। साहबां दी बाणी सच कहिंदी है सिर कंपियो पग डग मगया, ते तुरन लग्गियां जिहड़े चरण हन ना जिहड़े पैर हन वह भी डग मगाउणे हन। तुरना किसे पासे नूं है ते जाना किसे पासे नूं है। जपो वाहेगुरु, ये सच है। ये उन्हां ते अवस्था आउंदी है जिहड़े परमेश्वर दा सिमरन नहीं करते, जिहड़े गुरु दी गोदी दे विच वी बैठ के वाहेगुरु नहीं आखदे। ये सारियां अवस्था उन्हां ते आउंदियां हन। जपो वाहेगुरु, नहीं सारे जपदे क्योंकि बड़ा औखा है। पहले पातशाह जी कह गए हैं, पहले पातशाह गुरु नानक साहब जी महाराज कह गए हैं, आखां जीवां विसरै मर जाऊं। आखणे औखा है ना, इसे तरह ही है ना, बड़ा औखा है। कई आउंदे हैं गुरु घर जां कीर्तन दरबार रखे हैं, प्रबंधक बड़ा उपराला करते हैं, बड़ा उद्यम करते, बड़े अच्छे अच्छे जथे बुलाउंदे हैं, पर इन्हां दा सारे लाह नहीं लै सकते। कई आउंदे हैं बाहरों ही लंगर छक के चले जाते हैं, तो कई इत्थे आउंदे हैं इत्थे बैठे रहिंदे हैं, मूँह चो वाहिगुरु नहीं कहना है। ऐसे जीव है गे ने जे सारे ही कहन लापन वाहिगुरु ते परमेश्वर दे ते उन्हां दे विच ते कोई फर्क रहा ही नहीं। जपो वाहिगुरु, अजे सारे नहीं जपते, मैनूं पता लग जांदा है, ये मगरों भी आवाज नहीं आउंदी वाहिगुरु दी। जपो वाहिगुरु, ते कई ऐसे भी जीव हैं जिन्हां नूं कोई प्रॉब्लम नहीं हुंदी, उह फिर भी कुर्सियां ते बह जांदे हैं। तो की हुंदा है, नावण चले तीर्थी मन खोटे तन चोर, एक भा लथी नातिया दोए भा चढ़ीए सो होर। वो एक दुख की पता नहीं किन्ने दुख होर नाल सहेड के लै जांदे हैं। गुरु दे बराबर बैठदे हैं ना कुर्सी ते, जिहड़े कुर्सी ते बैठदे हन भाई उन्हां दी प्रॉब्लम दूर नहीं हो सकदी, होर नेड़े आ सकदी है। जपो वाहिगुरु,
ਵੇਖਿਆ ਹੁਣ ਵਾਹਿਗੁਰੂ ਕਿਸੇ ਨੇ ਨਹੀਂ ਜਪਣਾ, ਬੜਾ ਔਖਾ ਹੈ। ਜਪੋ ਵਾਹਿਗੁਰੂ, ਆ ਮੇਰੇ ਕਹਿਣ ਦੀ ਲੋੜ ਹੀ ਨਾ ਪਵੇ। ਦੇਖੋ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਪ੍ਰਮਾਣ ਕਰਦੇ ਹਨ, ਮੈਂ ਨਹੀਂ ਕਹਿੰਦਾ, ਕਹਿੰਦੇ ਇਸ ਸੰਸਾਰ ਦੇ ਵਿੱਚ ਤੇਰਾ ਕੋਈ ਨਹੀਂ ਹੈ, ਇੱਥੋਂ ਤੱਕ ਕਿ ਇਹ ਜਿਹੜੀ ਤੇਰੀ ਦੇਹੀ ਹੈ ਨਾ, ਇਹ ਵੀ ਤੇਰੀ ਨਹੀਂ। ਕਦੀ ਸੋਚਿਆ ਹੈ? ਕਿਉਂਕਿ ਦੋ ਚੀਜ਼ਾਂ ਦਾ ਅਖੀਰ ਤੇ ਵਿਛੋੜਾ ਪੈਂਦਾ ਹੈ। ਇਹ ਨਹੀਂ ਕਿ ਰਿਸ਼ਤੇਦਾਰਾਂ ਦਾ ਜਾਂ ਭੈਣ ਭਰਾਵਾਂ ਦਾ ਜਾਂ ਮਾਤਾ ਪਿਤਾ ਦਾ ਵਿਛੋੜਾ ਪੈਂਦਾ, ਨਹੀਂ ਭਾਈ, ਇਸ ਸਰੀਰ ਦੀ ਕਾਇਆ ਜਿਹੜੀ ਹੈ ਨਾ, ਇਹ ਕਾਇਆ ਜਿਹੜੀ ਹੈ, ਇਹਦਾ ਵੀ ਹੰਸ ਦੇ ਨਾਲ ਵਿਛੋੜਾ ਪੈ ਜਾਂਦਾ ਹੈ। ਜਪੋ ਵਾਹਿਗੁਰੂ, ਕਿਉਂਕਿ ਹੰਸ ਇਸ ਨੂੰ ਛੱਡ ਕੇ ਚੱਲਿਆ ਜਾਂਦਾ ਹੈ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਕਾਇਆ ਹੰਸ ਥੀਆ ਵਿਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਇਹ ਸਰੀਰ ਨੇ ਵੀ ਇੱਥੇ ਹੀ ਰਹਿ ਜਾਣਾ ਹੈ, ਉਸ ਹੰਸ ਨੇ ਉਡਾਰੀ ਮਾਰ ਕੇ ਚਲੇ ਜਾਣਾ ਹੈ। ਤੇ ਫਿਰ ਭਾਈ ਕੀ ਹੋਣਾ ਹੈ? ਜਿਨ੍ਹਾਂ ਦੇ ਨਾਲ ਤੂੰ ਪਿਆਰ ਕਰਦਾ ਹੈ ਨਾ, ਉਹਨਾਂ ਨੇ ਪਹਿਲੋਂ ਇਹ ਵੇਖਣਾ ਕਿ ਤੇਰੇ ਹੱਥਾਂ 'ਚ ਕੀ ਪਾਇਆ ਹੋਇਆ ਹੈ, ਲਾ ਲਵੋ ਫਟਾਫਟ। ਜੇ ਨਾ ਵੀ ਲੱਥਦਾ ਹੋਵੇ ਨਾ, ਫਿਰ ਉਹਨਾਂ ਨੇ ਕਈ ਕੋਸ਼ਿਸ਼ਾਂ ਕਰਨੀਆਂ, ਸਾਬਣ ਲਾ ਕੇ ਲਾ ਲਓ, ਜਾਂ ਇਹਨਾਂ ਉਂਗਲਾਂ ਨੂੰ ਗਿੱਲਾ ਕਰਕੇ ਲਾ ਲਓ, ਜਿਨ੍ਹਾਂ ਨੇ ਪਾਇਆ ਹੋਏਗਾ, ਜਿਨ੍ਹਾਂ ਦਾ ਤਾਂ ਇਹਨਾਂ ਦੇ ਨਾਲ ਮੋਹ ਨਹੀਂ ਨਾ ਹੈਗਾ, ਉਹ ਤਾਂ ਪਰਮੇਸ਼ਰ ਦੇ ਨਾਲ ਜੁੜ ਗਏ। ਜਪੋ ਵਾਹਿਗੁਰੂ, ਜਿਹੜੇ ਨਹੀਂ ਜਪਦੇ ਉਹ ਵੀ ਕਹਿ ਦਿਓ, ਜਿਹੜੇ ਫਿਰ ਵੀ ਨਹੀਂ ਕਹਿੰਦੇ ਉਹ ਵੀ ਕਹਿ ਦਿਓ, ਕਿਉਂਕਿ ਤੁਸੀਂ ਮੈਨੂੰ ਜਪਾਉਣਾ, ਮੈਂ ਤੁਹਾਨੂੰ ਨਹੀਂ ਜਪਾ ਰਿਹਾ। ਤੁਸੀਂ ਵਾਹਿਗੁਰੂ ਆਖੋਗੇ ਅਤੇ ਮੈਂ ਵੀ ਵਾਹਿਗੁਰੂ ਆਖ ਦੇਵਾਂਗਾ, ਕਿਉਂਕਿ ਮੈਂ ਅਜੇ ਤੱਕ, ਮੈਨੂੰ ਕੁਛ ਵੀ ਨਹੀਂ ਆਉਂਦਾ, ਮੈਂ ਅਜੇ ਤੱਕ ਸਿੱਖ ਦਾ ਹੀ ਪਿਆ ਹਾਂ, ਅਤੇ ਸਿੱਖ ਦੇ ਸਿੱਖ ਦੀ ਅਸੀਂ ਚਲੇ ਜਾਣਾ ਹੈ। ਜਪੋ ਵਾਹਿਗੁਰੂ। ਗੁਰੂ ਸਾਹਿਬ ਕਹਿੰਦੇ ਆ ਕਿ ਇਹ ਜਿਹੜਾ ਸੰਸਾਰ ਹੈ ਨਾ, ਇਹਦੇ ਵਿੱਚ ਦੁਨੀਆ ਜਿਹੜੀ ਹੈ ਝੂਠ ਦੇ ਨਾਲ ਬੜਾ ਜੁੜਦੀ ਹੈ, ਜੁੜਦੀ ਹੈ ਨਾ। ਖਾਸ ਕਰਕੇ ਮੇਰੀਆਂ ਮਾਈਆਂ ਬੀਬੀਆਂ, ਕਈ ਵੀਰ ਵੀ ਐਸੇ ਹਨ, ਮਾਈਆਂ ਬੀਬੀਆਂ ਜਿਹੜੀਆਂ ਹਨ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੇ ਰੋਕ ਗਏ ਹਨ, ਪਰ ਅਸੀਂ ਜੁੜਦੇ ਹਾਂ ਉਹਨਾਂ ਦੇ ਨਾਲ। ਇਹ ਮਾਈਆਂ ਬੀਬੀਆਂ ਸੋਨੇ ਦੇ ਨਾਲ ਬੜਾ ਜੁੜਦੀਆਂ ਹਨ, ਜਿਹਨੂੰ ਅਸੀਂ ਗੋਲਡ ਕਹਿ ਦਿੰਦੇ ਹਾਂ, ਡਾਇਮੰਡ ਦੇ ਨਾਲ ਬੜਾ ਜੁੜਦੀਆਂ। ਜਦੋਂ ਗਵਾਚ ਜਾਂਦਾ ਹੈ ਤਾਂ ਫਿਰ ਘਰ ਦੇ ਵਿੱਚ ਸਭ ਤੋਂ ਪਹਿਲੋਂ ਜਿਹੜੇ ਨੌਕਰ ਹੁੰਦੇ ਨੇ ਉਹਨਾਂ ਦੀ ਸ਼ਾਮਤ ਆਉਂਦੀ ਹੈ। ਜਪੋ ਵਾਹਿਗੁਰੂ, ਜੁੜੋਗੇ ਸੋਨੇ ਦੇ ਨਾਲ। ਗੁਰੂ ਸਾਹਿਬ ਜੀ ਕਹਿੰਦੇ ਸਭ ਝੂਠ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਨਹਾਰ। ਤੇ ਅੱਗੋਂ ਕੀ ਆਉਂਦਾ ਹੈ? ਗੁਰੂ ਸਾਹਿਬ ਜੀ ਕਹਿੰਦੇ ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ। ਕਹਿੰਦੇ ਗੋਲਡ ਵੀ ਜਿਹੜਾ ਉਹ ਵੀ ਝੂਠ ਹੈ, ਰੂਪਾ ਕਹਿੰਦੇ ਚਾਂਦੀ ਨੂੰ ਕਹਿੰਦੇ ਉਹ ਵੀ ਝੂਠ ਹੈ, ਤੇ ਜਿਹੜਾ ਪਹਿਨਣ ਵਾਲਾ ਉਹ ਸਭ ਤੋਂ ਵੱਡਾ ਝੂਠ ਹੈ। ਜਪੋ ਵਾਹਿਗੁਰੂ। ਤੇ ਜਿਹੜੇ ਇੱਥੋਂ ਸੁਣ ਕੇ ਜਾਂਦੇ ਹਨ ਤੇ ਫਿਰ ਗੋਲਡ ਦੀਆਂ ਦੁਕਾਨਾਂ ਤੇ ਜਾ ਕੇ ਪਹੁੰਚ ਜਾਂਦੇ। ਕਈ ਮੇਰੇ ਵੀਰ ਵੀ ਐਸੇ ਹਨ ਜਿਨ੍ਹਾਂ ਨੇ ਬੜੇ ਬੜੇ ਮੋਟੇ ਸੰਗਲ ਗਲ 'ਚ ਪਾਏ ਹੁੰਦੇ ਹਨ ਗੋਲਡ ਦੇ, ਅਤੇ ਜਿਹੜਾ ਇੱਕ ਲਾਕਟ ਪਾਇਆ ਹੁੰਦਾ ਉਹਨੂੰ ਬਾਹਰ ਕੱਢਿਆ ਹੁੰਦਾ ਹੈ। ਕਈਆਂ ਨੂੰ ਤਾਂ ਮੈਂ ਇੱਥੋਂ ਤੱਕ ਵੀ ਦੇਖਿਆ, ਸਿਰ ਮੂੰਹ ਮਨਾਇਆ ਹੁੰਦਾ ਹੈ ਅਤੇ ਗਲ ਦੇ ਵਿੱਚ ਖੰਡਾ ਕਿਰਪਾਨ ਪਾਈ ਹੁੰਦੀ ਹੈ। ਇਹ ਭਾਈ ਇਹ ਲੇਖਾ ਦੇਣਾ ਪੈਣਾ ਹੈ। ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ, ਕਹਿੰਦੇ ਜਿਹੜਾ ਉਸ ਰੱਬ ਦੀ ਸੂਰਤ ਨੂੰ ਵਿਗਾੜਦਾ ਸਭ ਤੋਂ ਵੱਡਾ ਬੇਈਮਾਨ ਹੈ। ਜਪੋ ਵਾਹਿਗੁਰੂ। ਜਿਹੜੇ ਨਹੀਂ ਜਪਦੇ ਉਹ ਕਿੱਡੇ ਬੇਈਮਾਨ ਹੋਣਗੇ, ਇੱਥੇ ਵੀ ਆ ਜਾਓ ਨਾ, ਜਿਹੜੇ ਨਹੀਂ ਜਪਦੇ ਉਹ ਕਿੱਡੇ ਵੱਡੇ ਬੇਈਮਾਨ ਹੋਣਗੇ। ਜਪੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਨੂੰ ਕਈ ਕਹਿ ਦਿੰਦੇ ਹਨ ਕਿ ਭਾਈ ਸਾਹਿਬ ਤੁਸੀਂ ਵਿੱਚ ਨਾ ਬੋਲਿਆ ਕਰੋ। ਮੈਂ ਕਿਉਂ? ਚੁੱਭਦਾ ਹੈ ਕੁਛ, ਕੋਈ ਗੱਲ ਚੁੱਭਦੀ ਹੈ ਤਾਂ ਹੀ ਤੂੰ ਮੈਨੂੰ ਕਹਿ ਰਿਹਾ ਹੈ, ਕਿਉਂਕਿ ਲੱਗਦੀ ਹੈ ਨਾ ਗੱਲ ਜਾ ਕੇ, ਉਸ ਕੰਡੇ ਵਾਂਗੂ ਚੁੱਭਦੀ ਹੈ। ਸਾਨੂੰ ਵੀ ਕਈ ਗੱਲਾਂ ਚੁੱਭਦੀਆਂ ਹਨ, ਪਰ ਉਸ ਜਿਹੜੀ ਚੋਭ ਹੈ ਨਾ, ਜੇ ਉਸ ਚੋਭ ਨੂੰ ਅਸੀਂ ਸਹਾਰ ਜਾਈਏ ਤੇ ਉਹਦੇ ਕੋਲੋਂ ਕੁਛ ਸਿੱਖ ਲਈਏ ਤੇ ਅਸੀਂ ਫਿਰ ਗੁਰੂ ਸਾਹਿਬਾਂ ਦੇ ਨਾਲ ਜੁੜ ਗਏ। ਜਪੋ ਵਾਹਿਗੁਰੂ, ਵਾਹਿਗੁਰੂ। ਜੇ ਸੁੱਖ ਦੇਹੇ ਤਾਂ ਤੁਝੈ ਆਰਾਧੇ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹੇ ਤਾਂ ਇੱਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਸਾਰੀ ਉਮਰ ਕੱਪੜਾ ਹੀ ਪਸੰਦ ਨਹੀਂ ਆਇਆ। ਇਹ ਮਤ ਸੋਚੋ ਜਿਹੜੇ ਕੱਪੜੇ ਪਾਏ ਇਹ ਨਹੀਂ, ਜਿਹੜਾ ਅਸਲੀ ਕੱਪੜਾ ਸਰੀਰ ਰੂਪੀ ਕੱਪੜਾ ਹੈ, ਸਾਰੀ ਉਮਰ ਪਸੰਦ ਹੀ ਨਹੀਂ ਆਇਆ। ਸ਼ੀਸ਼ੇ ਦੇ ਸਾਹਮਣੇ ਖਲੋ ਖਲੋ ਕੇ ਕਹਿੰਦਾ ਇੱਥੋਂ ਖਰਾਬ ਹੈ, ਇੱਥੋਂ ਖਰਾਬ ਹੈ। ਉਹ ਜਿਹੜਾ ਪਰਮੇਸ਼ਰ ਨੇ ਬਣਾਇਆ ਉਹ ਕਿਸ ਤਰ੍ਹਾਂ ਖਰਾਬ ਹੋ ਸਕਦਾ?
ਕਦੀ ਹੋ ਸਕਦਾ ਖਰਾਬ? ਖਰਾਬ ਤੇ ਉਦੋਂ ਹੁੰਦਾ ਹੈ ਜਦੋਂ ਤੁਸੀਂ ਕਿਸੇ ਤੂੰ ਕਿਸੇ ਦੁਕਾਨ ਤੇ ਜਾ ਕੇ ਉਸ ਚਿਹਰੇ ਨੂੰ ਵਿਗਾੜ ਕੇ ਘਰ ਲੈ ਆਉਂਦਾ ਹੈ। ਜਪੋ ਵਾਹਿਗੁਰੂ। ਉਸ ਪਰਮੇਸ਼ੁਰ ਤੋਂ ਬਗੈਰ ਇਸ ਚਿਹਰੇ ਨੂੰ ਕੌਣ ਹੈਗਾ ਕੋਈ ਦੁਨੀਆਂ ਦੇ ਵਿੱਚ ਸੁੰਦਰ ਬਣਾਉਣ ਵਾਲਾ? ਉਹ ਦਾਤਾ ਹੀ ਹੈ। ਉਸ ਦਾਤੇ ਨੇ ਇੱਕ ਸੂਰਤ ਬੜੀ ਸੋਹਣੀ ਗੁਰਬਾਣੀ ਦੇ ਵਿੱਚ ਦੱਸੀ ਹੈ। ਉਸ ਦਾਤੇ ਨੇ ਬੜੀ ਸੋਹਣੀ ਸੂਰਤ ਗੁਰਬਾਣੀ ਦੇ ਵਿੱਚ ਦੱਸੀ ਹੈ। ਤੇਰੇ ਬੰਕੇ ਲੋਇਨ ਦੰਤਰ ਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਅੱਜ ਕੱਲ੍ਹ ਦੀਆਂ ਬੀਬੀਆਂ ਜ਼ਿਆਦਾ ਪੋਨੀਆਂ ਕਰਾਉਣ ਲੱਗ ਪਈਆਂ ਹਨ। ਅਤੇ ਉਸ ਦਾਤੇ ਨੇ ਵੇਖਣਾ ਹੈ ਕਿ ਸਾਬਤ ਸੂਰਤ ਭੰਨ ਕੇ ਆਇਆ ਹੈ ਨਾ, ਅਤੇ ਇਸ ਨੂੰ ਹੁਣ ਮੈਂ ਫੜਨਾ ਨਹੀਂ, ਇਹਨੂੰ ਜਾਣ ਦੇ ਜਿੱਧਰ ਜਾਂਦਾ ਹੈ। ਜਪੋ ਵਾਹਿਗੁਰੂ। ਇਹ ਅਸਲੀਅਤ ਗੱਲਾਂ ਹਨ। ਗੁਰੂ ਸਾਹਿਬਾਂ ਨੇ ਨਵੇਂ ਪਾਤਸ਼ਾਹੀ ਦੇ ਸਲੋਕਾਂ ਦੇ ਵਿੱਚ ਬੜਾ ਕੁਛ ਦੱਸਿਆ ਹੈ, ਸੁਖਮਨੀ ਸਾਹਿਬ ਦੇ ਵਿੱਚ ਬੜਾ ਕੁਛ ਦੱਸਿਆ ਹੈ, ਪਰ ਅਸੀਂ ਸਮਝਦੇ ਨਹੀਂ ਹਾਂ। ਆਓ, ਚੌਥੇ ਪਾਤਸ਼ਾਹੀ ਦਾ ਸ਼ਬਦ ਹੈ, ਇੱਕ ਉਹਦੇ ਵਿੱਚ ਕੁਐਸਚਨ ਚਿੰਨ ਆਉਂਦਾ ਹੈ ਪੰਕਤੀ ਦੇ ਵਿੱਚ, ਉਸ ਪੰਕਤੀ ਨੂੰ ਆਪਾਂ ਸਮਝਣਾ ਹੈ। ਗੁਰੂ ਸਾਹਿਬ ਜੀ ਕੀ ਫੁਰਮਾਨ ਕਰਦੇ? ਸਾਰੇ ਮਿਲ ਕੇ ਕੀਰਤਨ ਕਰਿਆ ਕਰੋ ਭਾਈ, ਜਿਤਨੀ ਸੰਗਤ ਬੈਠੀ ਹੈ। ਆਓ ਗੁਰੂ ਸਾਹਿਬਾਂ ਦੀ ਬਾਣੀ ਨਾਲ ਜੁੜਦੇ ਹਾਂ। ਕਬ ਗੱਲ ਲਾਵੇਂਗੀ ਪ੍ਰਭ ਮੋਹੇ, ਕਬ ਗੱਲ ਲਾਵੇਂਗੀ, ਕਬ ਗੱਲ ਲਾਵੇਂਗੀ ਪ੍ਰਭ ਮੋਹੇ, ਕਬ ਗੱਲ ਲਾਵੇਂਗੀ। ਹੋ ਤੁਮਰੀ ਕਰੋ ਨਿਤ ਆਸ, ਹੋ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹੇ ਕਬ ਗੱਲ ਲਾਵੇਂਗੇ, ਲਾਵੇਂਗੇ ਕਬ ਗੱਲ ਲਾਵੇਂਗੇ, ਪ੍ਰਭ ਮੋਹੇ ਕਬ ਗੱਲ ਲਾਵੇਂਗੇ। ਵਾਹਿਗੁਰੂ। ਕਬ ਗੱਲ ਲਾਵੇਂਗੇ ਪ੍ਰਭ ਮੋਹੇ, ਕਬ ਗੱਲ ਲਾਵੇਂਗੇ। ਪ੍ਰਭ ਕੀ ਜੈ ਕਿਰਪਾ ਨਿਦਾਨ, ਹਮ ਹਰ ਗੁਣ ਗਾਵਾਂਗੇ। ਪ੍ਰਭ ਕੀ ਜੈ, ਹਮ ਹਰ ਗੁਣ ਗਾਵੇ, ਹਰ ਗੁਣ ਗਾਵੇਂਗੇ, ਹਮ ਹਮ ਹਰ ਗੁਣ ਗਾਵੇਂਗੇ, ਹਮ ਗਾਵੇਂਗੇ, ਹਮ ਹਰ ਗੁਣ ਗੱਲ ਲਾਵੇਂਗੇ ਪ੍ਰਭ ਮੋਹੇ, ਕਬ ਗੱਲ ਲਾਵੇਂਗੇ, ਲਾਵੇਂਗੇ ਕਬ ਗੱਲ ਲਾਵੇਂਗੇ ਪ੍ਰਭ ਮੋਹੇ, ਕਬ ਗੱਲ ਲਾਵੇਂਗੇ। ਹਮ ਬਾਰਕ ਮੁਗਧ ਇਆਨ, ਪਿਤਾ ਸਮਝਾਵੇਂਗੇ, ਹਮ
पिता समझावेंगे सुत खिन खिन भूल बिगार सुत खिन खिन भूल बिगार जगत पित पावेंगे पावेंगे कब गल लावेंगे कब मोहे कब गल लावेंगे वाहे गुरु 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 कब गल लावेंगे लावेंगे कब गल लावेंगे रब मोहे कब गल लावेंगे जो हर स्वामी तुम दे हो सोई हम पावेंगे जो हर स्वामी तुम दे हो सोई हम पावेंगे मोहे दूजी नाही और मोहे दूजी नाही और जिस पे हम जावेंगे जावेंगे कब गल लावेंगे प्रभ मोहे कब गल लावेंगे लावेंगे गल लावेंगे प्रभ मोहे कब गल लावेंगे जो हर पाव है भगत तिना हर पावेंगे ज्योति ज्योत मिलाए ज्योति ज्योत मिलाए तिरल जावेंगे जावेंगे कब गल लावेंगे प्रभ मोहे कब गल लावेंगे लावेंगे कब गल लावेंगे प्रभ मोहे कब गल लावेंगे हर आपे होए कृपाल आप लिव लावेंगे हर आपे होए कृपाल आप लिव लावेंगे जन नानक शरण द्वार जन नानक शरण द्वार हर
ਹਰ ਲਾਜ ਰਖਾਵੇਂਗੇ ਰਖਾਵੇਂਗੇ ਕਬ ਗਲ ਲਾਵੇਂਗੇ ਰੱਬ ਮੋਹਿ ਕਬ ਗਲ ਗਲ ਲਾਵੇਂਗੇ ਕੁਛ ਉਤਸ਼ਾਹ ਆਇਆ ਤੁਹਾਡੇ ਦੇ ਵਿੱਚ ਬੜੀ ਵੱਡੀ ਗੱਲ ਹੈ ਕਿ ਚਲੋ ਸਾਡੀ ਬੇਨਤੀ ਮੰਨ ਕੇ ਤੁਸੀਂ ਜੈਕਾਰੇ ਦਾ ਜਵਾਬ ਤੇ ਚੜ੍ਹਦੀ ਕਲਾ ਚ ਦੇਣ ਲੱਗ ਪਏ ਹੋ ਦਿਆ ਕਰੋ ਇਹ ਸਰੀਰ ਨੇ ਤਾਂ ਕਹਿਣਾ ਹੀ ਹੈ ਕਿ ਕੁਛ ਨਾ ਕਰ ਪਾਈ ਪਰ ਕਰਨਾ ਪੈਣਾ ਹੈ ਹੱਥ ਹਿਲਾਵਾਂਗੇ ਅਤੇ ਪ੍ਰਸ਼ਾਦਾ ਛਕਾਂਗੇ ਹੈ ਨਾ ਅਤੇ ਜੇ ਪਰਮੇਸ਼ੁਰ ਦੀ ਯਾਦ ਦੇ ਵਿੱਚ ਦੋ ਸਵਾਸ ਨਿਕਲ ਜਾਣ ਤਾਂ ਹੋਰ ਕੀ ਚਾਹੀਦਾ ਹੈ ਨਹੀਂ ਤਾਂ ਫਿਰ ਉਹ ਦਾਤਾ ਕੀ ਹੈ ਪਤਾ ਹੈ ਕੀ ਕਰਦਾ ਹੈ ਉਹਦੀ ਰਜ਼ਾ ਨੂੰ ਕੋਈ ਸਮਝ ਨਹੀਂ ਸਕਦਾ ਇੱਕ ਭੀ ਨਾ ਦੇ ਪੜ੍ਹੋ ਅੱਗੋਂ ਇੱਕ ਭੀ ਨਾ ਦੇ ਉਹ ਬਾਕੀ ਸਾਰੀਆਂ ਖੋ ਲਵੇਗਾ ਤੇ ਇੱਕ ਵੀ ਨਹੀਂ ਦੇਵੇਗਾ ਜਪੋ ਵਾਹਿਗੁਰੂ ਆ ਵੇਖਿਆ ਨਹੀਂ ਨਾ ਫਿਰ ਆਵਾਜ਼ ਘੱਟ ਗਈ ਨਾ ਇਸ ਤਰ੍ਹਾਂ ਖੋਣਾ ਹੈ ਉਹਨੇ ਤੇ ਫਿਰ ਮੂੰਹ ਚੋਂ ਆਵਾਜ਼ ਨਹੀਂ ਨਿਕਲਣੀ ਜਪੋ ਵਾਹਿਗੁਰੂ ਵਾਹਿਗੁਰੂ ਦੇਖਿਆ ਨਿਕਲਦੀ ਨਾ ਆਵਾਜ਼ ਗੁਰੂ ਸਾਹਿਬ ਜੀ ਕਹਿੰਦੇ ਹਨ ਮਨ ਮੇਰੇ ਭੁੱਲੇ ਕਪਟ ਨਾ ਕੀਜੇ ਇਹ ਨਹੀਂ ਕਿਸੇ ਨਾਲ ਗੁਰੂ ਨਾਲ ਵੀ ਕਪਟ ਨਾ ਕਰੀ ਗੁਰੂ ਦੇ ਨਾਲ ਤਾਂ ਅਸੀਂ ਸਵਾਸਾਂ ਦੀ ਸਾਂਝ ਪਾਉਣੀ ਹੈ ਨਾ ਗੁਰੂ ਸਾਹਿਬ ਜੀ ਪ੍ਰਮਾਣ ਕਰਦੇ ਹਨ ਤੈਸੋ ਜੈਸਾ ਕਾਂਢੀਐ ਜੈਸੀ ਕਾਰ ਕਮਾਏ ਜੋ ਦਮ ਚਿੱਤ ਨਾ ਆਵਈ ਸੋ ਦਮ ਵਿਰਥ ਜਾਏ ਕਹਿੰਦੇ ਉਹ ਵਿਰਥ ਜਾ ਬੜਾ ਕੁਛ ਦੱਸਿਆ ਗੁਰੂ ਸਾਹਿਬਾਂ ਨੇ ਬਾਣੀ 'ਚ ਅਸੀਂ ਤਾਂ ਉੱਥੋਂ ਤੱਕ ਪਹੁੰਚ ਵੀ ਨਹੀਂ ਸਕਦੇ ਭਾਈ ਤੂੰ ਦਰੀਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਾਹਾਂ ਉਸ ਦਾਤੇ ਨੂੰ ਕਿੱਥੋਂ ਤੱਕ ਸਿਮਰਿਆ ਜਾਂਦਾ ਹੈ ਅਤੇ ਉਹ ਕਿੱਥੋਂ ਤੱਕ ਅਸੀਂ ਸਾਨੂੰ ਸਮਝੀ ਨਹੀਂ ਹੈ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਸੁਣ ਵੱਡਾ ਆਖੇ ਸਭ ਕੋ ਕੇਵਲ ਵੱਡਾ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੈ ਤੇਰਾ ਕੇਤਾ ਕੇਵਲ ਚੀਰਾ ਮਾਧੋ ਹਮ ਐਸੇ ਤੂੰ ਐਸਾ ਪਤਾ ਹੈ ਕਿਹੋ ਜਿਹੇ ਹਾਂ ਅਸੀਂ ਪਾਪ ਕਰਨ ਵਾਲੇ ਹਾਂ ਪੈਰ ਪੈਰ 'ਤੇ ਪਾਪ ਕਰਦੇ ਹਾਂ ਅਤੇ ਉਹ ਬਖਸ਼ੰਤ ਪਿਤਾ ਬਖਸ਼ ਲੈਂਦਾ ਹੈ ਆਓ ਇਹ ਸ਼ਬਦ ਪੜ੍ਹ ਕੇ ਕੀਰਤਨ ਦੀ ਸਮਾਪਤੀ ਕਰਾਂਗੇ ਮਾਧੋ ਹਮ ਐਸੇ ਤੂੰ ਐਸਾ ਮਾਧੋ ਹਮ ਐਸੇ ਤੂੰ ਐਸਾ ਮਾਧੋ ਹਮ ਐਸੇ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ ਤੁਮ ਯੂ ਜਲ ਕਰਤੇ
हम मूरख तुम चतुर सियाने तू सर्व कला का ज्ञाता
भला हम भलो न जाने, तुम सदा सदा दयाला, तुम सुखदाई पुरख विधाते, तुम राखो अपने बाला, तुम निधान अटल सुल्तान, जी जंत सब जाचे, सब जाचे, कहो नानक हम ए है हवाला, राख संतन कै पाछे, हम ऐसे तू वैसा, माधो हम ऐसे तू ऐसा, ਚੁੱਕਾਂ ਦੀ ਮੁਆਫੀ। ਅਗਾਂਹ ਸਮਾਂ ਬਣਿਆ ਫਿਰ ਇਸੇ ਤਰ੍ਹਾਂ ਆਪ ਜੀ ਦੀ ਕੀਰਤਨ ਦੁਆਰਾ ਸੇਵਾ ਕਰਾਂਗੇ। ਜਿਤਨੀ ਸੰਗਤ ਆਈ ਹੈ ਸਾਰਿਆਂ ਦੇ ਭਾਈ, ਜਿਤਨੇ ਕਦਮ ਹਨ ਸਾਰਿਆਂ ਦੇ ਲੇਖੇ 'ਚ ਹਨ। ਚਰਨ ਚਰਨ ਗੁਰੇਖ ਪੈਂਡਾ ਜਾਏ ਚਰ, ਸਤਿਗੁਰ ਕੋਟ ਪੈਂਡਾ ਆਗਿਆ ਹੋਏ ਲੇਤ ਹੈ। ਸੋ ਜਿਤਨੀ ਸੰਗਤ ਬੈਠੀ ਹੈ ਸਾਰਿਆਂ ਨੇ ਚੜ੍ਹਦੀ ਕਲਾ 'ਚ ਫਤਿਹ ਬੁਲਾਉਣੀ ਹੈ। ਆਓ ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।